ਬੋਲੋ ਸਰਕਾਰੀ ਐਲਾਨ ਹੋਇਆ ਜੇ ਸੱਚ ਬੋਲੋ ਸਰਕਾਰੀ ਐਲਾਨ ਹੋਇਆ ਜੇ ਸੱਚ ਬੋਲੋ ਸਾਡੇ ਅੰਦਰ ਝੂਠਿਆਂ ਦੀ ਇੱਕ ਮੰਡੀ ਹੈ ਘਰ ਦੇ ਅੰਦਰ ਝੂਠਿਆਂ ਦੀ ਇੱਕ ਮੰਡੀ ਹੈ ਘਰ ਦੇ ਅੰਦਰ ਝੂਠਿਆਂ ਦੀ ਇੱਕ ਮੰਡੀ ਹੈ ਬੂਹੇ ਉੱਤੇ ਲਿਖਿਆ ਹੈ ਬਈ ਸੱਚ ਬੋਲੋ ਬੂਹੇ ਉੱਤੇ ਲਿਖਿਆ ਹੈ ਬਈ ਸੱਚ ਬੋਲੋ ਬੂਹੇ ਉੱਤੇ ਲਿਖਿਆ ਹੈ ਬਈ ਸੱਚ ਬੋਲੋ ਦਸਤੇ ਤੇ ਲਿਖਿਆ ਦੇਖੋ ਜੱਜਤੀ ਦਸਤੇ ਤੇ ਲਿਖਿਆ ਵੇਖੋ ਜੱਜਤੀ ਗੁਲਦਸਤੇ ਤੇ ਲਿਖਿਆ ਵੇਖੋ ਜੱਜਤੀ ਗੁਲਦਸਤੇ ਦੇ ਅੰਦਰ ਕੀ ਹੈ ਸੱਚ ਬੋਲੋ ਗੁਲਦਸਤੇ ਦੇ ਅੰਦਰ ਕੀ ਹੈ ਸੱਚ ਬੋਲੋ ਗੁਲਦਸਤੇ ਦੇ ਅੰਦਰ ਕੀ ਹੈ ਸੱਚ ਬੋਲੋ ਦਾਬੀ ਅੰਦਰ ਡੁੱਬਣ ਵਾਲੇ ਆਪਣੇ ਸਨ ਦਾਬੀ ਅੰਦਰ ਡੁੱਬਣ ਵਾਲੇ ਆਪਣੇ ਸਨ ਦਾਬੀ ਅੰਦਰ ਡੁੱਬਣ ਵਾਲੇ ਆਪਣੇ ਸਨ ਬੇੜੀ ਪਿੱਛੇ ਕਿੰਨੇ ਕੀਤਾ ਸੱਚ ਬੋਲੋ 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 ਸਾਡੀ ਵੀ ਸੁਣ ਲਓ ਇੱਕ ਹੋਂਦੀ ਆਈ ਏ ਜਿਹੜੀ ਬਥੇਰੀ ਹੋ ਨਹੀਂ ਗਈ ਬਥੇਰੀ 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 ਹੋ ਨਹੀਂ ਗਈ ਹਨੇਰੀ ਭਲੀ ਤਾਂ ਸਹਿੰਦੇ ਹੋ ਗੋ ਕਰੋ ਗੋ ਕਰੋ ਭਲ ਧਨ ਵੱਲ ਆਨੰਦ ਕਮੇਂਦੇ ਹੋ ਜਿਹੜਾ ਅੱਜ ਸੁਣਿਆ ਤੇ ਹੋ ਸੀ ਤੁਸਾਂ ਧਨ ਵਾਂਡੀ ਤੇ ਰੱਬ ਗਵਾਂਡੀ ਧਨ ਵਾਂਡੀ ਤੇ ਰੱਬ ਗਵਾਂਡੀ ਵਿਚਾਰੋ ਵਿਚਾਰੋ ਆਹ ਰਹੇ ਨਾ ਬਣ ਤੇ ਨਾ ਕੋਈ ਪਾਂਡੀ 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 ਚੁੱਲ ਸਵਾਰੋ ਚੁੱਲ ਸਵਾਰੋ ਚੋ ਭੁੱਖ ਦਾ ਲੈ ਪਿਆ ਲਾਉਂਦਾ ਜੇ ਤਾਇਆ ਬੁੱਢਿਆਂ ਦਾ ਕੁੱਲ ਰੱਜੇ ਕੁੱਲ ਰੱਜੇ ਰਲ ਚਾੜੋ ਹਾਂਡੀ ਹਜ਼ਰਤੋ ਕੁੱਲ ਰੱਜੇ ਰਲ ਚਾੜੋ ਹਾਂਡੀ ਹਜ਼ਰਤੋ ਜੱਗ ਪੁਣਦੇ ਹੋ ਸੁੱਤੇ ਜਗੇਂਦੇ ਆਈ ਘੋਟ ਆਪਣੀ ਵੀ ਭੁੱਲ ਲਾ ਆਈ ਘੋਟ ਦੇਖ
ਪੱਕੀ ਹੈ ਨੀ ਕੋਈ ਪੱਕੀ ਹੈ ਨੀ ਕੋਈ ਪੱਕੀ ਹੈ ਨੀ ਸੁਣਿਆ ਏ ਦਿਨ ਦਿਹਾੜੇ ਵਾਲੋ ਹਰ ਖੜਦਾ ਏ ਆਲਮ ਉਤਰੇ ਬਹੁਤ ਖਤਾਬ ਵਾਲੇ ਵੱਡੀ ਕੁਟਮ ਕਦੇਵ ਦੀ ਲਾ ਫੇਰਨ ਤੇ ਬਾਹਰ ਬਲਾਈਤੀ ਵਿਕ ਵਿਕੇ ਵਿੱਚ ਪੁਰਖਿਆਂ ਦੇ ਮੋਨੇ ਫਕਰ ਸਵਾਰ ਯਾਦ ਕਰਨ ਵੀਰ ਖਾਨ ਸਾਹਾ ਤੇ ਭੋਗ ਲੈਦੇ ਵਨ ਤੇ ਤੇਰਾ ਤੇਲ ਚਸ ਵਾਲਾ ਜਿਹੜਾ ਸੱਤੀ ਦਿਨੀ ਪੱਟੇ ਉਗਾਉਂਦਾ ਹੈ ਪੱਖੀ ਤਾਰ ਹੈ ਬਾਲ ਫੁੱਟਿਆ ਨਹੀਂ ਕੌਣ ਸਿੜੀ ਵਿੱਚੋਂ ਇੱਥੋਂ ਪਰਾਂ ਦੀ ਹੋਈ ਨਹੀਂ ਅੰਬਰਾਂ ਦੇ ਵਾਲ ਵਲ ਪੰਜੇ ਲਾੜਾ ਚਾਰ ਜੰਜੇ ਘਰ ਕਰਦਾ ਹੈ ਆਪਣੇ ਕੰਮ ਤੇ ਠਾਉਂਦਾ ਹੈ ਚਲੋ ਸੋਨਿਆ ਹੋਟਲ ਉੱਡਦੇ ਲਾਓ ਧੁੱਕ ਖਾਂਦਿਆਂ ਵਿੱਚ ਵੇਟ ਵੇਟ ਡੇਡੀ ਸਹੇੜ ਕੇ ਬੀਚ ਕਰੋ ਹੋਟਲ ਬੰਦ ਪਕਾਓ ਜਹਾਨ ਉੱਤੇ ਤੇ ਚੂੜੀ ਆਫਰੇ ਨੂੰ ਘਰ ਘਰ ਫੇਰ ਦਿਓ ਅੰਦਰ ਅੰਦਰ ਅੱਖਾਂ ਦੇ ਫਿਲਮ ਚਲਾ ਦਿਓ ਓ ਕਿ ਵਰਿਆ ਬਧੀ ਪਲਕ ਨਾ ਝਪਕ ਸਕਣ ਪੀਠ ਸੁਰਮ ਕਰੋ ਫੇਰ ਤੱਕੀ ਨਾਚ ਸੁਣਾਈ ਦੇਖੋ ਪੀਠ ਰੋਜ਼ ਦੀ ਕੜਾਉਣ ਖਾਦ ਪੋਰੀ ਸੂਰ ਦਿਓ ਮਨਾ ਬਾਨਿਆ ਮੰਗਿਆ ਫਿਰ ਪੱਖੀ ਹੈ ਨੀ ਪੱਖੀ ਹੈ ਨੀ ਹੈ ਤੁਸਾਂ ਜਾਣਦੀਆਂ ਹੋ ਆਓ ਆਓ ਆਹੋ
ਆਓ ਪੁੱਛੀਏ ਫੇਰ ਵੀ ਪੁੱਛਣ ਬੰਦਾ ਤਾਂ ਹੈ ਪੁੱਛਣ ਬੰਦਾ ਤਾਂ ਹੈ ਪੁੱਛਣ ਬੰਦਾ ਤਾਂ ਹੈ ਜਿਵੇਂ ਪੱਖੀ ਦੀ ਛਾਂ ਹੈ ਜਹਾਨ ਤੇ ਚਿੱਟੇ ਦੀ ਉਹਦਾ ਪੁੱਛਣ ਬੰਦਾ ਤਾਂ ਹੈ ਬੰਦਾ ਤਾਂ ਹੈ ਬੰਦਾ ਤਾਂ ਹੈ ਦਾਲ ਰੰਗਾ ਪਤਾ ਨਾ ਪਾਇਆ
ਮੈਨੂੰ ਰੜਕ ਲਲਾਰੀ ਪੁੱਤ ਨੂੰ ਪੁੱਛੋ ਤਾਂ ਇਹੋ ਦੱਸਣਾ ਕਾਮਰੇਡ ਪੈਰਿਸ ਵਾਲੀ ਕਮਿਊਨ ਦਾ ਝੰਡਾ ਲਾਲ ਸੀ, ਲੈਨਿਨ ਉੱਥੋਂ ਲਿਆਇਆ। ਵਿੱਚ ਵਿੱਚ ਇਹ ਹਾਗਲ ਵੀ ਹੋ ਜਾਣੀ ਉਹ ਜੀ ਲਾਲ ਮਜ਼ਦੂਰ ਦਾ ਹੋਇਆ। ਬੰਦਾ ਪੁੱਛੇ ਤੁਹਾਡਾ ਚਿੱਟਾ ਹੈ, ਮੇਰੀ ਰੜਕ ਨਾ ਜਾਵੇ। ਸਾਂਝਾ ਕਰਨ ਲਈ ਕਲਕੱਤ ਰਲੀ ਉਹ ਪੁੱਤਰਾ ਲਾਲ ਨਿਸ਼ਾਨੀ ਹੋਇਆ। ਮਤਕ ਪੁਰਮ ਚੜ ਮਨਸੂਰ ਨੂੰ ਵੀ ਇਹੋ ਅਨਲ ਹੱਕ ਹੋਇਆ। ਇੱਕ ਵਾਰੀ ਜਾਂਦਾ ਅੱਖ ਮਾਰ ਗਿਆ, ਤਰੇ ਪੌੜੀਆਂ ਨੀ ਉਹ ਨਲਾਰੀਆ ਵਿੱਚ ਸਰੋਵਰ ਲੈਂਦੀਆਂ ਪਹਿਲੀ ਸਾਵੀ, ਦੂਜੀ ਪੀਲੀ, ਤ੍ਰੀਜੀ ਸੂਹੀ। ਪੌੜੀ ਨਹੀਂ ਹੋ ਤਖਤਾ ਤਖਤੀ, ਨਾਨਕ ਲਾਲੋ ਲਾਲ ਹੈ, ਨਾਨਕ ਲਾਲੋ ਲਾਲ ਹੈ, ਨਾਨਕ ਲਾਲੋ ਲਾਲ ਹੈ। ਪ੍ਰੋਫੈਸਰ ਮੇਰੇ, ਇਹ ਗੱਲ ਮੈਨੂੰ ਸਮਝ ਨਹੀਂ ਆਈ ਹੁੰਦਾ ਈ, ਇਹ ਰੰਗ ਸੂਫੀਆਣਾ ਕੀ ਏ, ਘੇਸ ਭੇਸਲਾ, ਇਹ ਸੂਫੀ ਸੂਫੀਆਣੇ ਕੌਣ ਨੇ? ਮਾਮੇ ਜਿਹੜੇ ਮਨਸੂਰ ਦੇ ਨੇ? ਕਰਾ ਰਿਸਰਚ ਕਿਸੇ ਮੁੰਡੇ ਕੁੜੀ ਕਦੋਂ। ਭਾਈ ਜੀ ਸ਼ੇਡ ਜ਼ਰਾ ਸੁਫੀਆਨਾ ਰੱਖਿਓ, ਪੁਰਾਣਾ ਸੁਣਦੇ ਆਏ ਆ। ਪਿਓ ਮੇਰੇ ਪੁੱਛੋ ਤਾਂ ਇਹੋ ਦੱਸਣਾ ਸੂਫੀ ਸੁਲਾ ਸਫਾਈ ਰੱਖਦਾ ਏ ਕਾਕਾ, ਰੰਗ ਦੀ ਘਾਟ ਮਾਰਦਾ ਏ, ਉਹ ਸ਼ੋਕਾ ਜੋ ਰੱਬ ਨੂੰ ਖਾਉਂਦਾ ਨਾ ਹੋਇਆ। ਤੇ ਮਾਧੋ ਲਾਲ ਹੁਸੈਨ ਕਿਵੇਂ ਫਿਰ ਲਾਲ ਹੋ ਗਿਆ? ਆਖੇ ਉਹ ਸਿਰੋ ਪੈਰੋ ਲਾ ਕਲੰਦਰ ਹੋਇਆ ਈ ਸਦਾਈਆ, ਸੂਫੀ ਕਦੋਂ ਹੋਇਆ ਈ? ਹੁਣ ਕਿਹੜਾ ਗ੍ਰੇਡ ਕਲੰਦਰ, ਕਿਹੜਾ ਸੂਫੀ? ਚੱਲ ਛੱਡ ਦਫਾ ਕਰ, ਰਾਏ ਦੀਪਾ
ਦੱਸੀਏ ਤੈਨੂੰ। ਬਸ ਕਰ ਜੀ ਹੁਣ
ਬਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ। ਇੱਕ ਬਾਤ ਆਸਾਨ ਹੱਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ। ਦਿਲ ਮੇਰੇ ਵਿੱਚ ਵਸਦੇ ਹੋ ਤੁਸੀਂ, ਦਿਲ ਮੇਰੇ ਵਿੱਚ ਵਸਦੇ ਹੋ ਤੁਸੀਂ, ਦਿਲ ਮੇਰੇ ਵਿੱਚ ਵਸਦੇ ਹੋ ਤੁਸੀਂ, ਦਿਲ ਮੇਰੇ ਵਿੱਚ ਵਸਦੇ ਹੋ। ਐਵੇਂ ਸਾਥੋਂ ਦੂਰ ਕਿਉਂ ਨੱਸਦੇ ਹੋ, ਐਵੇਂ ਸਾਥੋਂ ਦੂਰ ਕਿਉਂ ਨੱਸਦੇ ਹੋ, ਐਵੇਂ ਸਾਥੋਂ ਦੂਰ ਕਿਉਂ ਨੱਸਦੇ ਹੋ। ਨਾਲੇ ਘੱਟ ਜਾਦੂ ਦਿਲ ਖੱਸਦੇ ਹੋ, ਨਾਲੇ ਖਤ ਜਾਦੂ ਦਿਲ ਖੱਸਦੇ ਹੋ। ਇੱਕ ਵਾਰ ਜਾਸੋ ਨਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ। ਇੱਕ ਬਾਤ ਆਸਾਨ ਬਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ। ਤੁਸੀਂ ਮੋਇਆਂ ਨੂੰ ਮਾਰਨਾ ਖੁੱਟਦੇ ਸੀ, ਕਰ ਜੀ, ਹੁਣ ਬਸ ਕਰ ਜੀ, ਬਸ ਕਰ ਜੀ, ਹੁਣ ਬਸ ਕਰ ਜੀ। ਇੱਕ ਬਾਤ ਆਸਾਨ ਹੱਸ ਕਰ ਜੀ, ਬਸ ਕਰ ਜੀ,
ਬਸ ਕਰ ਜੀ ਚੱਪਦੇ ਹੋ ਐਸਾ ਪਕੜੇ ਹੋ ਤੁਸੀਂ ਛੱਪਦੇ ਹੋ ਅਸਾਂ ਪਕੜੇ ਹੋ ਤੁਸੀਂ ਛੱਪਦੇ ਹੋ ਅਸਾਂ ਪਕੜੇ ਹੋ ਤੁਸੀਂ ਛੱਪਦੇ ਹੋ ਅਸਾਂ ਪਕੜੇ ਹੋ ਅਸਾਂ ਨਾਲ ਲੱਭਦੇ ਛੱਪਦੇ ਅਸਾਂ ਨਾਲ ਲੱਭਦੇ ਚੱਕੜੇ ਹੋ ਅਸਾਂ ਨਾਲ ਜ਼ੁਲਫਦੇ ਚੱਕੜੇ ਹੋ ਤੁਸੀਂ ਅਜੇ ਛੁਪਣ ਨੂੰ ਤੱਕੜੇ ਹੋ ਤੁਸੀਂ ਅਜੇ ਛੁਪਣ ਨੂੰ ਤੱਕੜੇ ਹੋ ਔਰ ਤੁਸੀਂ ਅਜੇ ਛੁਪਣ ਨੂੰ ਤੱਕੜੇ ਹੋ ਹੁਣ ਜਾਨ ਨਾ ਮਿਲਦਾ ਫਸ ਕਰ ਜੀ ਹੁਣ ਜਾਨ ਨਾ ਮਿਲਦਾ ਫਸ ਕਰ ਜੀ ਫਸ ਕਰ ਜੀ ਹੁਣ ਫਸ ਕਰ ਜੀ ਬਸ ਕਰ ਜੀ ਹੁਣ ਬਸ ਕਰ ਜੀ ਬਸ ਕਰ ਜੀ ਹੁਣ ਬਸ ਕਰ ਜੀ ਇੱਕ ਬਾਤ ਆਸਾਨ ਬਸ ਕਰ ਜੀ ਬਸ ਕਰ ਜੀ ਬਸ ਕਰ ਜੀ ਗੁਲਾ ਸ਼ਾਮੇ ਤੇਰੀ ਪਰਦੀਗਾ ਗੁਲਾ ਸ਼ਾਮੇ ਤੇਰੀ ਪਰਦੀਗਾ ਤੇਰਾ ਮੁਖ ਵੇਖਣ ਨੂੰ ਮਰਦੀ ਕਰ ਜੀ ਹੁਣ ਬੈਠ ਪਿੰਜਰ ਵਿੱਚ ਫਸ ਕਰ ਜੀ ਬਸ ਕਰ ਜੀ ਹੁਣ ਬਸ ਕਰ ਜੀ ਇੱਕ ਬਾਤ ਆਸਾਨ ਫਸ ਕਰ ਜੀ ਬਸ ਕਰ ਜੀ ਹੁਣ ਬਸ ਕਰ ਜੀ ਬਸ ਕਰ ਜੀ ਬਸ ਕਰ ਜੀ
ਅੱਜ ਦੀ ਪਰਫੋਰਮੈਂਸ ਬਸ ਕਰ ਜੀ ਅਸੀਂ ਬਸ ਕਰਦੇ ਸੀਗੇ। ਜੇ ਕੋਈ ਗੱਲਬਾਤ ਕਰਨਾ ਚਾਹੇ ਤਾਂ ਨੇੜੇ ਆ ਸਕਦੇ ਹਾਂ। ਅਸੀਂ ਇੱਕ ਗਰੁੱਪ ਆ ਸਕਦੇ ਜੋ ਜਿਹੜਾ ਕਿ ਇੱਕ ਖਾਸ ਤਰ੍ਹਾਂ ਦਾ ਕੰਮ ਆਪਣੇ ਜਿੰਨੇ ਲੈ ਕੇ ਹੋ ਰਿਹਾ ਹੈ। ਅਗਰ ਸਾਡੇ ਨਾਲ ਕੋਈ